मेरी सारे वीरन हाथ जोड़ के बेनती है, कृपा करके समाज सेवक सभ्याचारक धार्मिक बिरती वाले लोग अते फेसबुक वड्डे वीर फिर भी आपदे चीजा पईआं तुसीं ओह जाके देखो साडा गंद ना देखो। धन्नवाद। ਮਹਾਰਾਜ ਹਾਂ ਜੀ ਚੱਲ ਬਾਹਰ ਪੈ ਜਾ ਤੂੰ ਜਾ ਕੇ ਕੀ ਹੋ ਗਿਆ ਕੁਛ ਨਹੀਂ ਹੋਇਆ ਬਾਹਰ ਪੈ ਜਾ ਸੋਨੀ ਕੋਲ ਪੈ ਜਾ ਕੀ ਤੁਹਾਡਾ ਸਿਆਪਾ ਰੋਜ਼ ਦਾ ਕਦੇ ਅੰਦਰ ਕਦੇ ਬਾਹਰ ਤੁਸੀਂ ਟਿਕ ਦੇ ਨਹੀਂ ਆਏ ਉਹ ਵਗ ਜਾ ਤੂੰ ਹਾਂ ਕੁਛ ਉਹੀ ਔਖੀ ਹੋਈ ਜਾਂਦੀ ਹੈ ਔਖੀ ਕਿਉਂ ਹੋ ਸਿਆਪਾ ਹੀ ਨਹੀਂ ਬੁੱਧਾ ਤੁਹਾਡਾ ਚੱਲ ਚੱਲ ਨਾ ਅੱਜ ਕੀ ਗੱਲ ਕੀ ਗੱਲ ਤਾਂ ਕਦੇ ਆਇਆ ਨਾ ਆਪ ਹੀ ਲੈ ਪਿਆਰਾ ਤੇਰੇ ਨਾਲ ਫੇਰ ਹੀ ਆਇਆ ਕਮਾਲ ਕਰਦੀ ਹੈ ਤੇ ਹੋਰ ਤੇਰਾ ਮਾਰਾ ਤਾਂ ਮੈਂ ਇੱਥੇ ਆਇਆਗਾ ਅੱਛਾ ਤੇ ਪਿਆਜ ਹੁਣ ਆ ਹੀ ਗਿਆ ਪੈਨੇ ਆ ਉਹ ਕਦੋਂ ਕ ਜਾਊਗੀ ਕੌਣ ਆ ਭੈਣ ਤੇਰੀ ਲੈ 2 ਦਿਨ ਤਾਂ ਆਏ ਹੋਏ ਮੇਰੀ ਭੈਣ ਨੂੰ ਆਈ ਨੂੰ ਇੱਥੇ 2 ਦਿਨ ਨਹੀਂ 200 ਦਿਨ ਹੋ ਗਏ ਉਹਨੂੰ ਆਈ ਨੂੰ ਸ਼ਰਮ ਨਹੀਂ ਆਉਂਦੀ ਜਿੰਨਾ ਚਿਰ ਮੈਂ ਹੈਗੀ ਤੇ ਮੇਰੀ ਭੈਣ ਤਾਂ ਇੱਥੇ ਰਹੂਗੀ ਇੱਥੇ ਰਹੂਗੀ ਨਾਲੇ ਹੋਰ ਉਧਰ ਉਹ ਮੱਚਦੀ ਰਹਿੰਦੀ ਮੇਰੀ ਭੈਣ ਤੇ ਮੱਚਦੀ ਰਹਿੰਦੀ ਆ ਇਹ ਤਾਂ ਜਾਣ ਦਾ ਨਾ ਹੀ ਨਹੀਂ ਲੈਂਦੀ ਕਿਉਂ ਤੈਨੂੰ ਕੀ ਕਹਿੰਦੀ ਮੇਰੀ ਭੈਣ ਮੈਨੂੰ ਤਾਂ ਕੀ ਕਹਿਣਾ ਕੋਈ ਨਾ ਠੇਕੇ ਤੇ ਬਾਹਣ ਲੈਣਾ ਮੈਂ ਇਹਨੂੰ ਜੋ ਚਕਾਇਆ ਨਾ ਵੱਡਾ ਕਸਿਆ ਤਾਂ ਉਹ ਤੀਜੇ ਦਿਨ ਉੱਡੂਗੀ ਤੇ ਫਿਰ ਹੋਰ ਕਾਦੇ ਵਾਸਤੇ ਲਿਆਂਦੀ ਕੰਮ ਕਰਾਉਣ ਵਾਸਤੇ ਲਿਆਂਦੀ ਸੀ ਮੈਂ ਚੱਲ ਕੋਈ ਨਹੀਂ ਫਿਰ ਦੇਖਦੇ ਆ ਕਿੰਨਾ ਕੰਮ ਕਰਦੀ ਆ ਉਹ ਬਹਿ ਜਾ ਲੜਨ ਬਹਿ ਗਈ ਮੈਂ ਪਤਾ ਨਹੀਂ ਭੈਣ ਚ ਕਿਹੜੇ ਮੂਡ ਚ ਆਇਆ ਸੀ ਹਾਂ ਗੁੱਸੇ ਕਾ ਤਾਂ ਹੁੰਨੇ ਫਿਰ ਗੁੱਸੇ ਕਾ ਤਾਂ ਹੁੰਨੇ ਭੈ ਚ ਮੈਂ ਤਾਂ ਪਿਆਰ ਦੀਆਂ ਗੱਲਾਂ ਕਰਨੀਆਂ ਸੀ ਬਸ ਕਰਦੇ ਆ ਫਿਰ ਕੁੱਤ ਕਲੇਸ਼ ਹੀ ਨਹੀਂ ਮੁੱਕਦਾ ਕਦੇ ਅੰਦਰ ਕਦੇ ਬਾਹਰ ਸਿਆਪਾ ਹਨਾ ਟਿਕਦੇ ਨਹੀਂ ਹੈਗੇ ਇਹ ਦੀਦੀ ਰਾਤਾਂ ਨੇ ਮਾੜਾ ਮੋਟਾ ਦੇਖ ਲਿਆ ਬੁੜੇ ਬੰਦੇ ਦੇ ਗੋਡੇ ਖੜੀ ਜਾਂਦੇ ਨੇ ਮੇਰੇ ਤਾਂ ਆਪ ਗਲੀਸ ਮੁੱਕੀ ਪਈ ਆ ਉਹ ਤਾਂ ਹੀ ਤਾਂ ਕਹਿਣਾ ਨਾਲੇ ਤੈਨੂੰ ਗਲੀਸ ਹੋ ਜੂ ਨਾਲੇ ਮੈਨੂੰ ਹੋ ਜੂ ਤੂੰ ਆਪਦੀ ਉਮਰ ਦੇਖ ਲੈ ਉਮਰਾ ਕੋਈ ਨਾ ਰੰਬ ਲਿਆ ਤੈਨੂੰ ਰੰਬ ਪਿਆਉਂ ਇੱਕ ਦਿਨ ਫੋਨ ਕਿੱਥੇ ਕਰਦਾ ਹੋ ਹੋ ਰੱਬਾ ਜੀ ਕੁੱਤੀ ਜਨਾਨੀ ਨਾ ਉਹ ਦਈ ਕਿਸੇ ਨੂੰ ਏ ਹਾਏ ਓਏ 10 ਸਾਲ ਹੋ ਗਏ ਉਹ ਰੱਬਾ ਓਏ ਪਿਆ ਨਹੀਂ ਜਾਂਦਾ ਟਿੱਕ ਕੇ ਬੋਲੀ ਜਾਂਦਾ ਗਾ ਭਾਜਾ ਭੈਣ ਚੋ ਦੀ ਕੁੱਤੀ ਜਨਾਨੀ ਹੁਣ ਤੈਨੂੰ ਮੈਂ ਕੁੱਤੀ ਲੱਗਦੀ ਆ ਭੈਣ ਗੜਾਵੇ ਦੀ ਮੇਰੀ ਸਾਰੀ ਦੀ ਮਰਦੀ ਦੀ ਭੈਣ ਚੋ ਦਾ ਦੂਜਾ ਵਿਆਹ ਹੀ ਕਰਾ ਲਾਂਗੇ ਕੀ ਕਹਿਣਾ ਉਹ ਪੈ ਜਾ ਤੂੰ ਪੈ ਜਾ ਨਾ ਕੁਛ ਕਰਨਾ ਨਾ ਧਰਨਾ ਕੁੱਤੇ ਭਕਾਈ ਮਾਰਨ ਨੂੰ ਮੂਹਰੇ ਹੋ ਜਾਣੀ ਹੈ ਸਾਰੇ ਸੌਂ ਗਏ ਕੰਜਰੀ ਸਿੰਧੀ ਕਹਿ ਕੇ ਗਏ ਸੀ ਮੈਂ ਲਾਉਂਦੀ ਹਾਂ ਮੱਕਰ ਨੂੰ ਫੋਨ ਸੋਨੀ ਰਾਤ ਨੂੰ ਕਿਵੇਂ ਫੋਨ ਕਰੀ ਜਾਂਦੀ ਹੈ ਉਹ ਭੈਣ ਚੋਦੀ ਨੂੰ ਸੁਣ ਗਿਆ ਪੰਗਾ ਖੜਾ ਹੋਊਗਾ ਬਾਹਰ ਜਾ ਕੇ ਗੱਲ ਕਰ ਪਤਾ ਲੱਗਦਾ ਇਹ ਤਾਂ ਇੱਕ ਭੂਣ ਵੜ ਜਾਂਦਾ ਇੱਕ ਨਿਕਲ ਜਾਂਦਾ ਹੈ
ਭੁੱਖਾ ਹੀ ਪੈ ਗਿਆ ਦਿੱਤੀ ਅੱਜ ਕਿਵੇਂ ਯਾਦ ਕਰੀ ਜਾਂਦੀ ਰੋਟੀ ਥੱਲੇ ਜਾ ਕੇ ਲਾਉਂਦੇ ਫੋਨ ਹੋਰ ਕੀ ਕਹਿੰਦੀ ਬਸ ਪਸੰਦ ਹੈ ਗੱਲ ਕਰਿਆ ਸਾਰੀ ਤੂੰ ਮੈਨੂੰ ਇਹ ਦੱਸ ਵੀ ਆ ਮੂਹਰੇ 3 ਤਰੀਕ ਕਢਾਈ ਹੈ ਵਿਆਹ ਦੀ ਦਿਨ 2 ਹੀ ਨੇ ਦਿਨ ਤਾਂ ਫਿਰ 2-3 ਨਹੀਂ ਰਹਿ ਗਏ ਬਸ 2 ਦਿਨ ਹੀ ਨੇ ਹਾਂ ਚੱਲ ਆਪਾਂ ਕਿਹੜਾ ਉਹ ਕਰਨੇ ਜਾਂਦੇ ਇਕੱਠ ਵੱਠ ਕਰਨਾ ਹੈਗਾ ਤੂੰ ਦੇਖ ਜਿਹੜਾ ਕੋਈ ਹੈਗਾ ਹੈ ਆਪਦਾ ਰਿਸ਼ਤੇਦਾਰੀਆਂ 'ਚ ਭਾਈ ਕਹਿ ਦੇ ਰਿਸ਼ਤੇਦਾਰ ਨੂੰ ਕੌਣ ਹੈ ਬਸ ਉਹ ਕੋਟ ਦੋਨਾਂ ਨੇ 2-4 ਜਣੇ ਕੁੜੀ ਹੋਜੂ ਤੇ ਬਾਕੀ ਆਹ ਆਪਣਾ 1-2 ਅਮਰੀ ਨੇ ਵਿਚਾਰੇ ਤੇ ਬਾਕੀ ਤੁਸੀਂ ਹੋਰ ਆਪਣਾ ਕੌਣ ਹੈਗਾ ਬਸ ਹੁਣ ਪਿੰਡ 'ਚ ਮਾੜਾ ਮੋਟਾ ਕਿਸੇ ਨੂੰ ਕਹਾਂ ਕਰਾਂਗੇ ਤੈਨੂੰ ਪਤਾ ਭਾਨੀ ਮਾਰਨ ਵਾਲੇ ਭੈਣ 'ਚ ਤਾਂ 3200 ਬੈਠੇ ਨੇ ਗੇ ਬਸ ਆਪਾਂ ਜਾ ਕੇ ਹੈ ਜਿਹੜਾ ਵਾ ਕਰ ਲਿਆਵਾਂਗੇ ਹਾਂ ਹਾਂ ਕਿਉਂ ਭਾਈ ਠੀਕ ਹੈ ਕੁੜੇ ਅੱਛਾ ਮੈਂ ਤਾਂ ਡੀਜੇ ਲਵਾਉਂਗੀ ਮੈਂ ਨਹੀਂ ਓਏ ਕੋੜ ਨੇ ਤੂੰ ਉਰੇ ਘਰੇ ਖੌਰੂ ਪੱਟ ਲਿਓ ਡੀਜੇ ਲਵਾਤਾ ਆਪਣੇ ਪਿੰਡ ਦੇ ਵੀ ਤੈਨੂੰ ਪਤਾ ਕਿੰਨੇ ਲੱਗਦੇ ਨੇ ਕਹਿਣਗੇ ਚੌਰਾ ਦੇਖ ਬੁੱਢੀ ਉਮਰੇ ਕੀ ਲੱਗਿਆ ਕਰਨਗੀ ਝੋਦੀ ਡੀਜਾਂ ਦੀ ਡੀਜੇ 20 ਸਾਲ ਦੇ ਮੁੰਡੇ ਦਾ ਵਿਆਹ ਆ ਘਰ ਪੱਟਣ ਦੇ ਮਿੰਟ ਮਾਰਦੇ ਨੇ ਭਾਈ ਦੱਸ ਹੈ ਤੂੰ ਉਰੀਏ ਖੌਰੂ ਪੱਟ ਲਿਓ ਨੱਚ ਲਿਓ ਕੋਈ ਚੱਕਰ ਤੁਹਾਨੂੰ ਖੁੱਲੀ ਛੁੱਟੀ ਆ ਭਾਈ ਹੋਰ ਦੱਸ ਹੈ ਆਪਾਂ ਤਾਂ ਭਾਈ ਆਹੀ 10-12 ਨੇ ਜਾ ਕੇ ਬਸ ਤੂੰ ਨਹੀਂ ਜਿਹੜਾ ਵਿਆਹ ਕੇ ਆ ਜਾਵਾਂਗੇ ਹੋਰ ਕੀ ਹੈ ਬਾਈ ਸਿਆਣੀ ਆ ਲਾਇਕ ਰੋਟੀ ਪਾਣੀ ਪੱਕਦਾ ਹੋ ਜੀ ਨਾਲੇ ਪੜ੍ਹੀ ਲਿਖੀ ਹੈ ਪੁਰਾਣੇ ਸਮਿਆਂ ਦੀ 8 ਪੜ੍ਹੀ ਹੈ ਜਵਾਕੜੀ ਪੜ ਲੈ ਗੁਰੂ ਕੋਲੇ ਬਹਿ ਕੇ ਇਹ ਵੀ ਠੀਕ ਹੈ ਭਾਈ ਹੋਰ ਕੀ ਕਹਿੰਦੀ ਫਿਰ ਬਸ ਹੋਰ ਤਾਂ ਠੀਕ ਹੈ ਸੋਹਣਾ ਸੱਚੀ ਖੁਸ਼ੀ ਵਾਲੀ ਹਟੀ ਨੀ ਕਹਿੰਦੇ ਹੁਣੀ ਜਾਣਾ ਤਾਂ ਇਹ ਕੋਲੇ ਇਹਨਾਂ ਦੀ ਅੱਡੀ ਥੋੜੀ ਥੱਲੇ ਲੱਗਦੀ ਹੈ ਫਿਰ ਹਾਂ ਚਲੋ ਕੋਈ ਨਾ ਤੂੰ ਤੜਕੇ ਆਉਂਦੀ ਸੀ ਮੈਂ ਤਾਂ ਆ ਕਾਲ ਦੇ ਠੂਹਾ ਕੀੜਾ ਹੈਗਾ ਚੱਲ ਚੱਲ ਕੋਈ ਨਾ ਭਾਈ ਇੱਕ ਤਾਂ ਮੈਂ ਤੁਹਾਨੂੰ ਸਲਾਹ ਦਿੰਦਾ ਤੁਸੀਂ ਜਿੱਥੇ ਜਾਂਦੇ ਹੋ ਨਾ ਕਿਤੇ ਤੁਸੀਂ ਆ ਕੁੱਤਕਲੇ ਜਾਂ ਨਾ ਕਰਿਆ ਕਰੋ ਚੰਗਾ ਨਹੀਂ ਹੁੰਦਾ ਫਿਰ ਇਹ ਨਹੀਂ ਹਟਦੀ ਚੱਲ ਮਾਸੀ ਦਾ ਪੈਂਡਾ ਨਹੀਂ ਸੜਦੀ ਚੱਤੋਂ ਪਰ ਉਹਨੂੰ ਯਾਦ ਕਰੀ ਜਾਂਦੀ ਹੈ ਛੱਡ ਭਾਈ ਮਿੱਟੀ ਪਾ ਦੇ ਕੋਈ ਚੱਕਰ ਨਹੀਂ ਨੀਂਦ ਆਉਂਦੀ ਮੈਨੂੰ ਅਸੀਂ ਫਿਰ ਦੇਣਗੇ ਦਬਕਦੀਆਂ ਤੈਨੂੰ ਪਾਪਾ ਕੱਲ ਕੁਛ ਹੋਵੇ ਉਹੀ ਮਰ ਜੇ ਬੇਵਾ ਇੱਕ ਗੱਲ ਹੋਰ ਹੈ ਨਿੱਕੀ ਅੱਜ ਤਾਂ ਨਹੀਂ ਨੀਂਦ ਆਉਂਦੀ ਮੈਨੂੰ ਨੀਂਦ ਤਾਂ ਕੋਈ ਨਹੀਂ ਮਾੜਾ ਜਾ ਕੱਪੜਾ ਲੀੜਾ ਸੰਭਾਲਾ ਤੇ ਆਪਦਾ ਕਹਿਦੇ ਹੈ ਰਿਸ਼ਤੇਦਾਰੀਆਂ ਚ ਬਸ ਕਹੀ ਗਿਆ ਚੱਲ ਕੁੜੇ ਉਹ ਤਾਂ ਆਪੇ ਮੈਂ ਕੁੜੀ ਨੂੰ ਫੋਨ ਕਰਾ ਦਾਂਗੇ ਬਸ ਉਧਰ ਖੱਤਰ ਜੀ ਕਿੱਥੋਂ ਚੱਕ ਲਿਆ ਤੂੰ ਉਹ ਅੱਜ ਗਏ ਆ ਜਦੋਂ ਸ਼ਹਿਰ ਜਵਾਕੜੀ ਜੀ ਹੰਡ ਪੈ ਗਈ ਆ ਪਿੱਛੋਂ ਦਾ ਪਤੰਦਰਾ ਪਾਟਿਆ ਪਿਆਗਾ ਉਹ ਤਾਂ ਜੜੈਣ ਚੱਲ ਕੁੜੇ ਲੈ ਰਲਿਆ ਤੇਰੇ ਕਰਮਾਂ ਚ ਕੀ ਕੁਛ ਰਲਿਆ ਹੈ ਇਹ ਤਾਂ ਸਿਆਣੇ ਕਹਿੰਦੇ ਨੇ ਇਹ ਚੜ ਗਿਆ ਪੋ ਬਚਣਗੇ ਉਹ ਜਿਹੜੇ ਠੰਡ ਵੀ ਆ ਗਈ ਚੱਕ ਲਾ ਫੋਨ
ਪੈਂਦਾ ਯਾਰ ਠੰਡ ਚ ਵੀ ਨਹੀਂ ਟਿਕਦਾ ਯਾਰ ਤੂੰ ਨੂੰ ਫੋਨ ਲਾਈ ਆਉਂਦਾ ਹੋਇਆ ਅੱਜ ਹਾਂਜੀ ਕਿਵੇਂ ਹੋ ਅੱਜ ਕਿਵੇਂ ਯਾਦ ਆ ਗਈ ਤਿੰਨ ਦਿਨ ਹੋ ਗਏ ਫੋਨ ਲਾਈ ਜਾਂਦੇ ਨੇ ਫੋਨ ਹੀ ਨਹੀਂ ਚੱਕਦੀ ਤੂੰ ਹੈ ਕਿਵੇਂ ਆ ਮੱਗਰਾ ਅੱਛਾ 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 ਅੱਜ ਫਿਰ ਕਿਵੇਂ ਯਾਦ ਆ ਗਈ ਅੱਜ ਕਿਵੇਂ ਫੋਨ ਕਰ ਲਿਆ ਤੈਂ ਹੋਰ ਮੇਰਾ ਤਾਂ ਤਿੰਨ ਦਿਨ ਹੋ ਗਏ ਮੇਰਾ ਤਾਂ ਜੀ ਨਹੀਂ ਲੱਗਿਆ ਮੈਂ ਤਾਂ ਰੋਟੀ ਨਹੀਂ ਖਾਧੀ ਤਿੰਨ ਦਿਨ ਹੋ ਗਏ ਹੋਰ ਮੈਂ ਤਾਂ ਥੁੱਕ ਨਹੀਂ ਅੰਦਰ ਲੰਘਾਇਆ ਮੈਂ ਤਾਂ ਬਾਲਾ ਔਖਾ ਮੈਂ ਤਾਂ ਬਾਲਾ ਪਿਆਰ ਕਰਦਾ ਤੈਨੂੰ ਹਾਂ ਹੁਣ ਕਿੱਥੇ ਆ ਤੂੰ ਹੁਣ ਕਿੱਥੇ ਆ ਤੂੰ ਅੱਛਾ ਅੱਛਾ ਉਹ ਕਾਲਾ ਜਿਹਾ ਕਿੱਥੇ ਆ ਭੈਣ ਕਿਹੜਾ ਵਿਆਹ ਕਾਲੀ ਆ ਜਾ ਅੱਛਾ ਅੱਛਾ ਹੁਣ ਤੂੰ ਇਕੱਲੀ ਹੈ ਠੰਡ ਵਾਲੀ ਹੈ ਧੁੰਦਾਂ ਪੈਂਦੀਆਂ ਨੇ ਆਵਾਂ ਰਾਤ ਨੂੰ ਰੋਟੀ ਖਾਂਦਾ ਹੋ ਜੀ ਆ ਜਾ ਹਾਂ ਮੈਂ ਚੁੱਪ ਕਰਕੇ ਬਾਰ ਖੁੱਲਾ ਰੱਖੀ ਬਸ ਇਹ ਤਾਂ ਮੰਨ ਗਈ ਉਹ ਮੱਗਰ ਆ ਓਏ ਮੱਗਰ ਹਰਾਮੀ ਹੈ ਓਏ ਅਸੀਂ ਵੀ ਨਾਲ ਹੀ ਚੱਲਾਂਗੇ ਓਏ ਤੁਸੀਂ ਕੀ ਕਰੋਗੇ ਕੰਜਰ ਤੇ ਉਹ ਰੌਲਾ ਰੱਪਾ ਪੈ ਜਾਂਦਾ ਤੂੰ ਭੱਜਿਆ ਨਹੀਂ ਆ ਨਾ ਅਸੀਂ ਉਰੇ ਹੀ ਖੜ ਜਾਵਾਂਗੇ ਚੋਰੀ ਸੁਪੇ ਦੇਖ ਲਾਂਗੇ ਹੌਲੀ ਹੌਲੀ ਯਾਰ ਤੁਸੀਂ ਤਾਂ ਦੇਖ ਲਓ ਜਵਾਕ ਆ ਭੈਣ ਦੇ ਯਾਰ ਉਹ ਇਹਦੇ ਹਿਸਾਬ ਚ ਨਹੀਂ ਆਉਣਾ ਕੰਮ ਉਹ ਨਾ ਨਾ ਇਹਨੂੰ ਆਪੇ ਸਮਝਾ ਦੂੰਗਾ ਯਾਰ ਕਿਤੇ ਗਿਆ ਨਹੀਂ ਆਪਣਾ ਰਾਤ ਨੂੰ ਉਹ ਫੇਰ ਹੀ ਸਿੱਖੂ ਇਹ ਜੇ ਹੁਣ ਤੋਂ ਜਾਣ ਲੱਗੂਗਾ ਚੱਲੇਗਾ ਫਿਰ ਮੈਂ ਵੀ ਸੋ ਆ ਚੱਲ ਲੈ ਕੇ ਦੇਖ ਲੂੰਗਾ ਦੇਖ ਦੇਖ ਮੇਰਾ ਸਾਲਾ ਪੂਰਾ ਹੁਣ ਲੈ ਕੇ ਚੱਲ ਹੁਣ ਤੱਕ ਕਦੀ ਬੜਾ ਦੂਰ ਲੈ ਲੈ ਫਿਰਨੀ ਤੋਂ ਉਧਰ ਦੂਰੇ ਦੂਰ ਗੱਬੇ ਬਰੀ ਜਾਂ ਤੇ ਚੁੱਪ ਜਾ ਹਾਂ ਜਾਲ ਇਸ ਤੇਰੇ ਮਾਗਰੀ ਤੁਰ ਪੈਣੇ ਦੱਸਿਆ ਨਾ ਚੰਗਾ ਚੰਗਾ ਭੈਣ ਤੇ ਯਾਰ ਉਹ ਰਾਹ ਕੀ ਬੈਠੇ ਨੇ ਮੂਰੇ ਸਨ ਸਾਨੂੰ ਪਤਾ ਸੀਗਾ ਵੀ ਤੂੰ ਆਉਣਾ ਹੁੰਦਾ ਰਾਤ ਨੂੰ ਦੱਬੇ ਪਰੀ ਆ ਗੱਲ ਸੁਣ ਲਓ 11 ਵੱਜ ਗਏ ਮੁੰਡਿਓ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਅਸੀਂ ਤਾਂ ਚੱਪਲਾਂ ਹੱਥ 'ਚ ਹੀ ਰੱਖਾਂਗੇ ਗੋਲੀ ਬਣ ਜਾਵਾਂਗੇ ਹਾਂ ਉਹ ਟੈਨਸ਼ਨ ਨਾ ਲੈ ਮੱਗਰਾ ਯਾਰ ਓਏ ਤੁਸੀਂ ਤਾਂ ਭੱਜ ਲਓਗੇ ਆ ਜਵਾਕ ਜਿੱਥੇ ਭੱਜਣੇ ਨਾ ਮੋਟਾ ਵਾਲਾ ਇਹਨੂੰ ਭੈਣ 'ਚੋਂ ਤਾਂ ਮੋੜ ਜਿੱਥੇ ਉਰੇ ਖੜਾ ਦਿਓ ਠੀਕ ਹੈ ਕੋਈ ਹਾਂ ਚੰਗਾ ਬਾਈ ਜਮਾਨ 'ਤੇ ਜ਼ਮਾਨਤ ਕਰਾਉਣੀ ਬਾਅਦ 'ਚ ਕਿਸੇ ਦੀ ਇੱਥੇ ਕਹੀ ਜਾਊਂ ਉੱਥੇ ਟੱਟੇ ਫੜਨੇ ਆ ਜਵਾਕ ਜੀ ਦਾ ਕੁੱਤਾ ਮਾਰ ਗਿਆ ਕੁੱਤਾ ਲੱਭਦੇ ਫਿਰਦੇ ਯਾਰ ਰਿਸ਼ਤਾ ਉਹ ਇੱਧਰ ਹੀ ਨੰਗਿਆ ਸੀ ਓਏ ਭੈਣੇ ਯਾਰ ਉਹ ਸੰਗਲੀ ਤਾਂ ਚੱਕ ਲਿਆ ਹੁਣ ਫੜਾਂਗੇ ਕਿਵੇਂ ਕੱਢ ਲਈ ਬੈਟਰੀ ਭੈਣਦੇ ਯਾਰ ਨੇ ਚੁੱਪ ਕਰ ਜੋ ਰੌਲਾ ਨਾ ਪਾਓ ਭੈਣ ਤੂੰ ਗੱਡੀ ਲਾ ਗਈ ਕਿੰਨੀ ਕੁ ਦੂਰ ਰਹਿ ਗਿਆ ਓਏ ਇਹੀ ਆ ਘਰ ਕਿਤੇ ਹੋਰ ਦੇ ਵੜ ਜੇ ਓਏ ਇਹੀ ਆ ਉਹਦੇ ਮੋਗੇ ਜਿਹੜਾ ਇਹੀ ਆ ਘਰ ਭੈਣ ਤੇ ਯਾਰ ਮੈਨੂੰ ਤਾਂ ਲੱਗਦਾ ਨੀ ਗਾ ਗੱਲ ਸੁਣ ਓਏ ਬਾਕੀ ਦਾ ਖੜ ਜਾਓ ਬਾਹਰ
ਆਟਾ ਲੈ ਲੈ ਤੂੰ ਮੇਰੇ ਨਾਲ ਆਟਾ ਲੈ ਉਹ ਮੈਂ ਮੂੰ ਨਹੀਂ ਜਾਂਦਾਗਾ ਕਿਤੇ ਹੋਰ ਸਿੱਤਰ ਪਵਾ ਦੇ ਆ ਜਾ ਕੁਛ ਨਹੀਂ ਹੁੰਦਾ ਆ ਜਾ ਉਹ ਨਾ ਨਾ ਇਹਨੂੰ ਲੈ ਜਾ ਆ ਜਾ ਮੈਂ ਨਹੀਂ ਜਾਂਦਾ ਹੈਗਾ ਨਾ ਨਾ ਮੈਂ ਅੰਦਰ ਉਹ ਚੱਲ ਤੂੰ ਆ ਜਾ ਨਾ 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 ਵਾਪਾ ਉਹ ਦੇਖੇਂ ਮੈਂ ਕੀ ਕਰਨੇ ਦੇਖ ਕੇ ਉਹ ਫੇਰ ਹੀ ਤੈਨੂੰ ਪਤਾ ਲੱਗੂ ਉਹ ਪਾਸ ਬਾਈ ਉਹ 10 ਮਿੰਟਾਂ ਚ ਮੁੜਿਆ ਆਵਾਂਗੇ ਆ ਜਾ ਨਾ ਨਾ ਮੈਂ ਨਹੀਂ ਆਣਾ ਉਹ ਐ ਕਰ ਮਗਰਾ ਇਹ ਤੂੰ ਹੀ ਵਗ ਜਾ ਇਸ ਤਾਂ ਉਹ ਮੋਗੇ ਵਿੱਚ ਦੀ ਦੇਖ ਲਾਂਗੇ ਨਿਗਾਹ ਰੱਖਿਓ ਨਿਗਾਹ ਚੰਗਾ ਚੰਗਾ ਬਾਹਰੋਂ ਆ ਜੇ ਭੈਂਡੇ ਯਾਰੋ ਅੰਦਰ ਤਾਂ ਮੈਂ ਸਾਂਭ ਲੂ ਓਏ ਹੌਲੀ ਹੌਲੀ ਜਾਈ ਕਿਤੇ ਖੜਕਾ ਕਰਦੇ ਕਿਸੇ ਚੀਜ਼ ਦਾ ਤੇ ਕਰਨਾ ਕਰੋ Thank you.
चोर बन लगे तेन पंजा बारी कहा ना लै कमरा चोर बन लगे चोर दस क्यों देंगे किसी ने मेनू दस बार की खुला छे मेनू की पता गा मेरे पाला पहला मेरे मन च थी कोई चोर चक्का नहीं डर नहीं लगता तेन की डर है मोगे दस दिते मोगे की गल कर दी कोई गल नी चार पैसे आ जाने हाथ च मैं भरवा दूंगा ठीक करा दूंगा एक दिन का काम है सारा और सारा बार टूटा पिया बार की भी मरम्मत करा दूंगा लगे हाथ बार की मरम्मत करा दूंगा कोई गल नी एवं डर कर पै जा डर लगी कोई नी डर वाली गल पै जा सारी नींद सारे थाने चाहते चल शुकर लगे भी चोर चूर ने रह गई बचत अपने कम बन गया मगरा कम कि बन गया मैं हजे रजाई च पड़े ही माड़ा जा अच्छा भैन चो का थले गलास पेडा बचा भैन चो काली उठ खड़े देख के तुर पैंदा भैन चो पता नहीं लगे पाली भोली लत वाह ना तोड़ दिंदा बच गई करमी चंगे कि उधर रेड़ी ते पाके लियाना पैंदा तेन होर चलिए बारले करी पैना बना इधर क्यों नहीं पैंदा बस इधर तूड़ी आले च पै जाना मूर्ति को अच्छा अच्छा आ जाती है ठीक है चल कच्चा रह गया कम चल कोई ना फिर सही बच गए भैन चोर होर ही पंगा खड़ा हो जिला सुडल जनानी भैन चोर जमा नहीं पता लगता ऐ लगता जिम्मे भैन चोर सारे भूनी बड़े फिर चाहे कोई सारे कट्टे खोल के लेजे इन भैन चोर दी नहीं पता ना मेरी तो किस्मत ही माड़ी है जी भैन डेडा गई डिक्के वाले लगते ने हो
ਲੈਂਦਾ ਫਿਰਦਾ ਵਾਲਾ ਚਸਕੀ ਐ ਲੋਕਾਂ ਦੀ ਗੱਲ ਕੀ ਕਰੀਏ ਨੀ ਸਾਡਾ ਬੁੜਾ ਵੀ ਠਰਕੀ ਐ ਲੋਕਾਂ ਦੀ ਗੱਲ ਕੀ ਕਰੀਏ ਨੀ ਸਾਡਾ ਬੁੜਾ ਵੀ ਠਰਕੀ ਐ।